ਬੁੱਕ ਕਰਾ ਲੈਣਾ ਮੈਂ ਨੀ ਲੈ ਕੇ ਜਾਂਦਾ ਇਹ ਗੰਦੇ ਜੇ ਨੇ ਅਮਨ ਤੋਂ ਤੂੰ ਵੀ ਕਹਿੰਦਾ ਜੇਬਾਂ ਜੁਬਾਂ ਚ ਵੀ ਹੱਥ ਪਾ ਕੇ ਦੇਖ ਲੋ ਹੈਗਾ ਕੁਛ ਮੈਂ ਕਿਹਾ ਲੋਹੜੀ ਤੇ ਨਾ ਇਸ ਵਾਰ ਸਾਰੇ ਪਟਿਆਲੇ ਆਉਣਗੇ ਨਾ ਕਿ ਨੀ ਮੇਰੇ ਪੁੱਤ ਦੀ ਪਹਿਲੀ ਲੋਹੜੀ ਹੈ ਤੁਹਾਡੀ ਤੇਰੀ ਤੇ ਨਿਆ ਦੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਇੰਨੇ ਦਿਨ ਵੀਡੀਓ ਨੀ ਯਾਰ ਠੰਡ ਬਹੁਤ ਜ਼ਿਆਦਾ ਹੋ ਗਈ ਸੀਗੀ ਕੁਛ ਕਰਨ ਨੂੰ ਦਿਲ ਨਹੀਂ ਕਰ ਰਿਹਾ ਸੀਗਾ ਇਸ ਰੀਜ਼ਨ ਕਰਕੇ ਇੰਨੇ ਦਿਨਾਂ ਆਪਾਂ ਵੀਡੀਓ ਨਹੀਂ ਪਾਈ ਹੁਣ ਇਸ਼ਰ ਆਵੇ ਦਲਿੱਦਰ ਜਾਵੇ ਦਲਿੱਦਰ ਦੀ ਜੜ ਚੁੱਲ੍ਹੇ ਪਾਵੇ ਆਪਾਂ ਲੋਹੜੀ ਤੇ ਕਰਤਾ ਦਲਿੱਦਰ ਦੀ ਜੜ ਚੁੱਲ੍ਹੇ ਪਾਤੀ ਅੱਜ ਸ਼ੁਕਰ ਹੈ ਧੁੱਪ ਵੀ ਇਹਨੇ ਵਧੀਆ ਨਿਕਲੇ ਸੀ ਧੁੱਪ ਨੇ ਵੀ એનર્ਜੀ ਦੇ ਦੀ ਸੋਹਣੀ ਤਾਂ ਮੈਂ ਕਿਹਾ ਚਲੋ ਅੱਜ ਤੋਂ ਫਿਰ ਦਲਿੱਦਰ ਨੂੰ ਕਰਦੇ ਹਾਂ ਦੂਰ ਅੱਜ ਵੀਡੀਓ ਪਾਉਂਦੇ ਹਾਂ ਇਹਦੇ ਮੂਹਰੇ ਠੰਡ ਕਿੱਥੇ ਰੁਕ ਜੂਗੀ ਹਰੀ ਹੋਰ ਲਈ ਪੱਤੇ ਬਈ ਇੱਕ ਵਾਰ ਲੈ ਕੇ ਆ ਲੈ ਮੈਂ ਥੱਕ ਨਹੀਂ ਆਉਦਾ ਲਾ ਦੇ ਤੂੰ ਲਾ ਦੇ ਮਾਂ ਚਾ ਲੱਕਣਾ ਲੈਣਾ 2 ਕੁਇੰਟਲ ਲੈ ਕੇ ਆ ਗਏ ਮੈਂ ਉਹ ਅਖੇ ਪੁੱਛਾ ਮਾਂ ਰੇਟ ਕੀ ਹੈ ਜੀ ਹਾਂ ਕਹਿੰਦਾ ਜੀ 10 ਰੁਪਏ ਕਿਲੋ ਹੁਣ ਅੱਗ ਸੇਕਣੀ ਵੀ ਹੁਣ ਮਹਿੰਗਾ ਕੰਮ ਸੌਦਾ ਹੋ ਗਿਆ ਇਹ ਮੈਨੂੰ ਹੁਣੀ ਤਾਜ਼ਾ ਤਾਜ਼ਾ ਪਤਾ ਲੱਗਿਆ ਪਤਾ ਤੁਹਾਨੂੰ 5 ਰੁਪਏ ਦੀ ਇੱਕ ਪਾਥੀ ਪੈਂਦੀ ਹੈ ਬਈ ਹਾਂ ਪਾਥੀ ਹੋਰ ਲੱਕੜਾਂ ਦਾ ਤਾਂ ਹੈ ਸੀ ਗੱਲ ਸਹੀ ਗੱਲ ਹਰੇਕ ਚੀਜ਼ ਮੁੱਲ ਦੀ ਹੋਈ ਜਾਂਦੀ ਹੈ ਦੇਖ ਲੋ ਇਹਨੂੰ ਵੀ ਬਿਠਾ ਲਈ ਉਹ ਗਏ ਸਾਰੇ ਮਸਾਲਾ ਤਿਆਰ ਹੋ ਰਿਹਾ ਚੁੱਲ੍ਹੇ ਤੇ ਰੋਟੀਆਂ ਜੇ ਵਧੀਆ ਬਣੀ ਅਜੇ ਹੈਪੀ ਬਰਥਡੇ ਕਰੋ ਹਰਸ਼ ਨੂੰ ਹੈਪੀ ਬਰਥਡੇ ਟੂ ਯੂ
ਹੁਣ ਦੱਸ ਤੈਨੂੰ ਕੀ ਖਾਣਾ ਪਨੀਰ ਪਕੌੜੇ ਹੋਰ ਹੋਰ ਬਸ ਛੱਡ ਦੇ ਬਸ ਮੁੜੇ ਆ ਬਸ ਹੁਣ ਛੱਡ ਦੇ ਕੈਨੇਡਾ ਕਿਹਨੂੰ ਕਿਹਨੂੰ ਲੈ ਕੇ ਜਾਏਗਾ ਬੁੱਕ ਕਰਾ ਲੈਣਾ ਮੈਂ ਨੀ ਲੈ ਕੇ ਜਾਂਦਾ ਇਹ ਗੰਦੇ ਜੇ ਨੇ ਅਮਨ ਤਾਂ ਉਦੋਂ ਵੀ ਕਹਿੰਦਾ ਕੀ ਕਹਿੰਦਾ ਮੈਂ ਨੀ ਲੈ ਕੇ ਜਾਂਦਾ ਸੱਚ ਕਹਿੰਦਾ ਕਹਿੰਦਾ ਗਿਫਟ ਰਹਿ ਗਿਆ ਦੇਣਾ ਮੇਨ ਚੀਜ਼ ਤਾਂ ਰਹਿ ਗਈ ਚਲੋ ਦੇਖਾਂਗੇ ਮੈਂ ਸਭ ਨੂੰ ਖੁਸ਼ ਹੋਊਂਗੀ ਜੇਬਾਂ ਜੁਬਾਂ ਚ ਵੀ ਹੱਥ ਪਾ ਕੇ ਦੇਖ ਲੋ ਹੈਗਾ ਕੁਛ ਤੇਰੀ ਐਨਰਜੀ ਹੋਰ ਡਬਲ ਹੋ ਜਾਇਆ ਕਰੂਗੀ ਚਾਹ ਪੀਣੀ ਆ ਗੁੱਡ ਮਾਰਨਿੰਗ ਬਿਊਟੀਫੁਲ ਆ ਮੈਂ ਆ ਵੇਖੋ ਕਿ ਚੁੰਨੂ ਥੈਂਕ ਯੂ ਪ੍ਰੀਤ ਆ ਲਾਂਗੇ ਪ੍ਰੀਤ ਲਾ ਪ੍ਰੀਤ ਨੂੰ ਗੱਲ ਦੀ ਹੋਈ ਵੀ ਸੀ ਮੈਨੂੰ ਕਹਿੰਦੀ ਹੁਣੇ ਤਾਂ ਖਾ ਲਾ ਮੈਂ ਕਿ ਨਹੀਂ ਦੇਖ ਲਿਆ ਸੀ ਨਾ ਮੈਂ ਸਭ ਦੀ ਖਾ ਕੇ ਕੁਝ ਆਇਆ ਇਹ ਤਾਂ ਵੀ ਕੀ ਹੈ ਕੀ ਸੀ ਸੋਹਣਾ ਹੈ ਸੋਹਣਾ ਹੈ ਸਤਿਗੁਰੂ ਸੋਹਣਾ
ਥੈਂਕ ਯੂ ਕਿੰਨੀ ਹਾਂ ਆ ਗਿਆ ਮੈਨੂੰ ਪਸੰਦ ਸੋਹਣਾ Get me up, so in it, somewhere I can find myself. I feel so alive. As I reach out, reach out, reach out, reach out to the sky. I found my way. I was in the dark against it all, but made it through the day. Cause I found my way. In bad times, I know I'll be okay. Cause I found my way.